भारतीय किसान यूनियन अते वक-वक समाजिक संगठनां वल्लों संयुक्त किसान मोर्चे वल्लों दित्ते गए निर्देशां तहत अज पंजाब विच वक-वक जगह उत्ते रोस मुजाहरे कीते गए ते डीसी दफ्तरां दे अग्गे वी केंद्र सरकार विरुद्ध पिट स्यापा कीता गया। इस दौरान अज बठिंडा दे विच वी किसानां वल्लों प्रदर्शन कीता गया। किसान आगुआं दा कहना सी कि अज 26 तरीक नूं दिल्ली दे बार्डरां उत्ते बैठे किसानां नूं 7 महीने हो गए हन पर अजे तक वी केंद्र दी सरकार ने खेती कानून रद्द नहीं किए हैं। उन्होंने कहा कि केंद्र सरकार और सूबा सरकार वालों जिथे कि लगातार महंगाई नूं बढ़ावा दिता जा रहा है ते डीजल और पेट्रोल दे रेट लगातार आसमान नूं छू रहे हैं। इसे दे नाल ही किसान मारू नीतियां उन्होंने वालों लगातार जारी रखिया जा रही हैं जिस के विरोध में किसानों वालों प्रदर्शन इसे प्रकार जारी रहेगा। जदों तक किसानों के हक में फैसला नहीं हो जाता उदों तक उन्होंने वालों संघर्ष नहीं रोकया जाएगा। अज 26 जून है 1975 ਨੂੰ ਇਸੇ ਦਿਨ ਇੰਦਰਾ ਗਾਂਧੀ ਨੇ ਐਮਰਜੈਂਸੀ ਲਾਈ ਸੀ। ਆਹ ਸਰਕਾਰ ਹੈ ਜਿਹੜੀ ਆਣ ਵਾਲੀ ਐਮਰਜੈਂਸੀ ਲਾਈ ਹੋਈ ਹੈ ਇਹਨੇ ਖੇਤੀ ਵਿਰੋਧੀ ਕਾਲੇ ਕਾਨੂੰਨ ਲਾਗੂ ਕਰਿਆ ਨੂੰ ਅੱਜ ਪੂਰੇ 7 ਮਹੀਨੇ ਦਿੱਲੀ ਤੇ ਬਾਰਡਰਾਂ ਤੇ ਬੈਠਿਆਂ ਨੂੰ ਹੋ ਗਿਆ ਕਿਸਾਨਾਂ ਨੂੰ। ਅੱਜ ਰੋਸ ਵਜੋਂ ਅਸੀਂ ਪੂਰੇ ਪੰਜਾਬ ਦੇ ਵਿੱਚ ਪੂਰੇ ਹਿੰਦੁਸਤਾਨ ਦੇ ਵਿੱਚ ਸੰਯੁਕਤ ਮੋਰਚੇ ਦਾ ਸੱਦਾ ਹੈ ਜਿਹੜਾ ਉਹ ਡੀਸੀ ਦਫ਼ਤਰਾਂ ਤੇ ਰੋਸ ਮੁਜ਼ਾਹਰੇ ਕਰਨ ਦਾ ਹੈ ਤੇ ਇੱਧਰ ਜਿਹੜਾ ਹੈਗਾ ਚੰਡੀਗੜ੍ਹ ਦੇ ਵਿੱਚ ਗਵਰਨਰ ਨੂੰ ਮੰਗ ਪੱਤਰ ਦੇਣ ਵਾਸਤੇ ਸਾਰੀਆਂ ਕਿਸਾਨ ਜਥੇਬੰਦੀਆਂ ਇਕੱਠੀਆਂ ਹੋਈਆਂ ਉਹਦੇ ਵਿੱਚ ਬੀਕੇ ਜੋ ਏਕਤਾ ਗ੍ਰਾਹਾਂ ਵੀ ਸ਼ਾਮਲ ਹੈ। ਅੱਜ ਅਸੀਂ ਪੂਰੇ ਪੰਜਾਬ ਦੇ ਵਿੱਚ ਡੀਸੀ ਦਫ਼ਤਰਾਂ ਮੂਹਰੇ ਮੁਜ਼ਾਹਰੇ ਕਰਕੇ ਰੋਸ ਜ਼ਾਹਰ ਕਰਦੇ ਹਾਂ ਵੀ ਜਿਹੜੇ ਖੇਤੀ ਵਿਰੋਧੀ ਕਾਲੇ ਕਾਨੂੰਨ ਹੈ ਉਹ ਸਰਕਾਰ ਰੱਦ ਕਰੇ, ਲੋਕਾਂ ਦੀ ਅਣਸੁਣੀ ਨਾ ਕਰੇ, ਲੋਕਾਂ ਦਾ ਇਮਤਿਹਾਨ ਨਾ ਲਵੇ। ਬਹੁਤ ਮਾੜੀ ਹਾਲਤ ਦੇ ਵਿੱਚੋਂ ਗੁਜ਼ਰ ਰਹੇ ਹਾਂ ਅਸੀਂ। ਡੀਜ਼ਲ ਪੈਟਰੋਲ ਦੇ ਕੀ ਰੇਟ ਹੋ ਗਏ, ਉੱਤੋਂ ਹਰੇਕ ਚੀਜ਼ ਦੀ ਮਹਿੰਗਾਈ ਹੋ ਰਹੀ ਹੈ। ਜ਼ਮੀਨਾਂ ਖੋਣ ਦੀ ਤਿਆਰੀ ਕਰਦੀ ਹੈ ਜਿਹੜੀ ਸਰਕਾਰ, ਉਹ ਕਿਸੇ ਹਾਲਤ ਦੇ ਵਿੱਚ ਅਸੀਂ ਲਾਗੂ ਨਹੀਂ ਹੋਣ ਦੇਵਾਂਗੇ। ਬਠਿੰਡਾ ਤੋਂ ਸੁਖਮੰਦਰ ਸਿੰਘ ਦੀ ਰਿਪੋਰਟ।